सत श्री अकाल जी, जिहड़ी अज दी वीडियो हैगी है वह टायरस के उत्ते है कि जब तुसी नवा टायर लैन जांदे हो तां उहदे विच कीड़ी कीड़ी चीज़ां दा ध्यान रखना हुंदा है। मेजरली दो ही फैक्टर्स ने जिहड़े आपां देखणे है जब आपां नवा टायर लैन जा रहे हैं। पहला तो जिहड़ा टायर के उत्ते कोडिंग हुंदी है उहदा मतलब की हुंदा है, तो दूसरा जिहड़ा टायर का पैटर्न हुंदा उहनूं ध्यान रखना है कि जिहड़ा जिवें तुहाडा स्ट्रीट बाइक है तो स्ट्रीट बाइक दे विच तुसी स्ट्रीट दा ही पैटर्न पाओ, ये नहीं कि तुसी एडवेंचर वाला ऑफ रोडिंग वाला टायर पाओ, उहदे नाल तुहाडी हैंडलिंग ते इशू आउंदा है। हूँ मैं तुहानू ना कोडिंग के बारे दसागा कि जिहड़ा इहदे ते डिजिट्स लिखे हुए इहदा मतलब की है। सब तो पहला जिहड़ा डिजिट है तुसीं देख सकते हो 140 लिखे हुआ है, 140 ये mm दे विच है, इहदा मतलब है कि जिहड़ा टायर दी चौड़ाई है ना वो 140 mm है। ठीक है, हुण ना इहदे विच कैच जरूर आंदा है, इहदे विच पान नूं जिवें 140 लिखे ना इहदे विच 120 वी पै सकदा। तुहानू मैं दसदा जिहड़ा इहदा अलॉय है, रिम हैगा, रिम की जिहड़ी थिकनेस है वो इन्नी है, जो टायर की थिकनेस है ना वो ज़्यादा है। ये ज़्यादा क्यों, उहदा रीज़न है तुसीं ध्यान नाल देखो, इत्थे एक करवेचर है एक तरह का, जिहड़ा टायर का करवेचर बाहर नूं आ रहा है, वो क्यों है क्योंकि जिहड़ा टायर है ना उहदी कैपेबिलिटी हैगी है, इस बाइक की कैपेबिलिटी हैगी तुसीं इहनूं लीन कर सकते हो। अगर तुसीं कोई कंप्यूटर बाइक देखोगे ना वो एकदम एग्जैक्ट उपर ही खत्म हो जाता है, उहदा रीज़न की है कि उहदे विच ना इन्नी कैपेबिलिटी नहीं हुंदी, तुसीं इहनूं लीन कर सकते हो, इस बाइक में तुसीं लीन कर सकते हो, तां करके 140 का टायर इहदे च पिया होया है। ये नहीं कि तुसीं गए हो तां तुहानूं कहा गया कि जी आ देखो जी फिटिंग इन्नी वधिया 120 दी टायर दी वीट फिटिंग वधिया तुसीं ये पाओ, नहीं पवाना। क्यों, क्योंकि जब यह बाइक मैनुफैक्चर हुंदा है ये प्रोपर R&D हुंदी है कि कहड़ा टायर इहदे वास्ते बैस्ट रहेगा, इहदी कैपेबिलिटीज़ के हिसाब नाल 100% इहदा आपां यूज़ कर सकीए, उस हिसाब नाल 140 बैस्ट है। हुण ये भी नहीं करना कि लीनिंग कैपेबिलिटी है तां तुसीं 150 पवा लो, वह भी नुकसान है, 130 भी नुकसान है, 120 भी नुकसान है, 140 दे वास्ते बेस्ट है, तां करके 140 दा टायर ही पवाओ। जिहड़ा तुहाडा ओल्ड टायर ते लिखे होए आ कंपनी ने जिहड़े दित्ते आ ओह सोच समझ के दित्ते आ, उहदा इदां नहीं है कि तुसीं अपनी मनमर्जी करनी है। अगे आंदा 70, जो 70 है ये 70% है, ये की डिनोट करता है, ये साडी चौड़ाई डिनोट करता है, इहनूं कहिंदे आपां प्रोफाइल एस्पेक्ट रेशो। हुण ये है कि ये 70% 140 दा 70% है, ये जिनी भी चढ़ाई है 140 का तुम 70% कटोगे उन्नी है। यदा बेनीफिट की होंगे, ये तो कुशनिंग इफेक्ट दिता, जब तुहाडा टायर चल रहा रोड पर वो हल्की जी बंप आएंगे, उद्ते स्पीड ब्रेकर आएंगे, वधिया सड़क भी आएगी खराब सड़क भी आएगी, यह कुशनिंग इफेक्ट दिता। जिमें तुम देखे हो ना कि लो प्रोफाइल टायर आते हैं तो लो प्रोफाइल टायर के ना ये बहुत घट होगा, ये वाला जो एस्पेक्ट है इहदा ज़्यादा होना भी नुकसान है तो इहदा घट होना भी नुकसान है, क्योंकि ये जिहड़ा है ये परफेक्ट कुशनिंग इफेक्ट बनाता है, इहदा बेनीफिट ही यही है। तो तुसीं जब भी टायर पवाओ ये नहीं कि तुसीं लो प्रोफाइल पवा रहे हो, लो प्रोफाइल नाल तुहाडा कुशनिंग इफेक्ट बहुत घट हो जूगा तो वह डैमेज करूगा तुहाडे टायर। अगे हैगा 17, ये जिहड़ा 17 है ये 17 की डिनोट करता, 17 डिनोट करता जिहड़ा साडा अलॉय पिया होया, जिहड़ा रिम है, रिम का डायमीटर की है, असी कहने ना कि असी 22 इंची अलॉय पवाते जी या असी 20 इंची अलॉय पवाते, वो चीज़ इतों डिनोट होंगी है, ये टायर के 17 इंच का जोड़ा अलॉय है उ पै सकता। हूँ जी अगे कोड आंदा वो आंदा 66H, ये सब तो ज़्यादा इंपॉर्टेंट है, जोड़ा इतने 66H लिखा हुआ है, ये जोड़े पहले दो डिजिट है ये डिनोट करते हैं कि यह कि भार सह सकते, बेसिकली हैगा लोड डेंसिटी इंडैक्स है। हूँ 66 है यदा, इनू डी कोड करके नीचे लिखा हुआ है, तुम ध्यान देखोगे जे इतने लिखा हुआ है मैक्स लोड 300 kg एट 290 kilo पासकल कोल्ड, मतलब कि ठंडे टायर के उत्ते 300 kilo का भार सह सकता है, तो 300 kilo के बाइक का जोड़ा वेट है ये भी इनकलूड है, ये कि तुम 150 kilo के दो बंदे बह गए तो टायर फाट गया, तो तुम्हें कहा जी कि 300 kilo लिखा सगा तो साडा टायर क्यों फट गया, उहदे विच बाइक का वेट भी इनकलूड है। जिहड़ा अगे आंदा एच, ये बहुत इंपॉर्टेंट है, एच जिहड़ा हैगा ना ये स्पीड इंडैक्स का कोड है कि तुहाडा जिहड़ा बाइक है उहदी कैप वो भावें कहे कि साडी बाइक की टॉप स्पीड 110 है पर चलना तो इन्ने ही है ना, घूमना इन्ने है, तो टायर की किन्नी मैक्सीमम स्पीड है ये तुहानू पता होना चाहिए, ये भी नीचे डी कोड करके लिखा हुआ, तुसीं ध्यान नाल देखो जिते मैक्स लोड है उहदे नीचे लिखा हुआ है मैक्स स्पीड 210 km/h, मतलब कि तुसी देखो कि जिहड़ी कंपनी है, कंपनी ने इस बाइक की जिहड़ी टॉप स्पीड है वो मैक्सिमम 115 होगी, मगर जो सेफ्टी मार्जिन रखे वो बहुत ज़्यादा रखे है 210 km/h का, ये 210 km कभी नहीं जाऊगी,
ਤਾਂ ਇਸ ਹਿਸਾਬ ਨਾਲ ਬਣਾਇਆ ਗਿਆ ਇਹਨੂੰ ਕਿ ਜੋ ਇਹਦੀ ਮੈਕਸੀਮਮ ਸਪੀਡ ਹੈ ਅਤੇ ਟਾਇਰ ਦੀ ਮੈਕਸੀਮਮ ਸਪੀਡ ਹੈ ਉਹਦੇ ਵਿੱਚ ਸੇਫਟੀ ਮਾਰਜਨ ਬਹੁਤ ਜ਼ਿਆਦਾ, ਤਾਂ ਕਿ ਇਹ ਨਾ ਹੋਵੇ ਕਿ ਤੁਸੀਂ ਇਸ ਟਾਇਰ ਦੇ ਵਿੱਚ ਕੋਡਿੰਗ ਕੱਟ ਵਾਲੀ ਪਵਾ ਲਓ ਜਿਹਦੀ ਮੈਕਸੀਮਮ ਸਪੀਡ, ਜਿਵੇਂ ਸਮਝ ਲਓ ਕਿ ਇਸ ਮੋਟਰਸਾਈਕਲ ਦੀ ਮੈਕਸੀਮਮ ਸਪੀਡ 115 ਹੈ, ਤਾਂ ਮੈਂ ਇਹ ਨਾ ਹੋਵੇ ਕਿ ਮੈਂ ਇਹਦੇ ਵਿੱਚ ਉਹ ਟਾਇਰ ਪਵਾ ਲਾਂ ਜਿਹਦੀ ਟਾਇਰ ਦੀ ਮੈਕਸੀਮਮ ਸਪੀਡ 130 ਹੋਵੇ, ਉਹ ਜਿਹੜਾ ਸੇਫਟੀ ਮਾਰਜਨ ਹੈ ਨਾ ਉਹ ਕੱਟ ਹੋ ਜੂਗਾ ਕਾਫੀ, ਤਾਂ ਉਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਤੁਸੀਂ। ਹੁਣ ਅੱਗੇ ਆਪਾਂ ਆਉਂਦੇ ਹਾਂ ਕੰਸਟਰਕਸ਼ਨ ਦੇ ਉੱਤੇ। ਇਹਦੇ 'ਤੇ ਲਿਖਿਆ ਹੋਇਆ ਕਿ ਇਹ ਨਾਇਲੋਨ ਦਾ, ਇਹਦਾ ਮਟੀਰੀਅਲ ਜਿਹੜਾ ਨਾਇਲੋਨ ਦਾ ਉਹ ਦੱਸਦਾ ਪਿਆ ਹੈ। ਹੁਣ ਤੁਸੀਂ ਉਹਦੇ ਨੀਚੇ ਦੇਖੋ ਲਿਖਿਆ ਹੋਇਆ 4018। ਹੁਣ ਇਹਦਾ ਮਤਲਬ ਕੀ ਹੈ, ਜਿਹੜੇ ਇਹ ਲਾਸਟ ਦੇ ਦੋ ਡਿਜਿਟ ਹੈ ਨਾ, ਇਹ ਡਿਨੋਟ ਕਰਦੇ ਨੇ ਕਿ ਇਹ ਕਿਹੜੇ ਸਾਲ 'ਚ ਬਣੇ ਆ। ਇਹ 2018 ਦਾ ਟਾਇਰ ਹੈ, ਜਦ ਇਹ ਬਾਈਕ ਬਣਿਆ ਸੀਗਾ ਇਹ ਨਾਲ ਦਾ ਟਾਇਰ ਹੈ ਉਹਦਾ, ਉਹ ਦਿਖਾਉਂਦਾ ਹੈ। ਅਤੇ ਜਿਹੜੇ ਅਗਲੇ ਦੋ ਡਿਜਿਟ, ਅਗਲੇ ਦੋ ਡਿਜਿਟ ਦੱਸਦੇ ਹੈ 40, ਕਿ ਇਹ 2018 ਦੇ 40ਵੇਂ ਵੀਕ 'ਚ ਬਣਿਆ ਸੀਗਾ। ਤਾਂ ਤੁਸੀਂ ਹਿਸਾਬ ਲਓ ਕਿ ਕਿੰਨਾ ਪੁਰਾਣਾ ਟਾਇਰ ਹੋਣਾ, ਅੱਜ 2023 ਹੈ ਅਤੇ 2018 ਦਾ ਟਾਇਰ ਹੈ, ਇਹ ਕੰਪਨੀ ਦਾ ਹੀ ਟਾਇਰ ਹੈ ਜਦ ਬਣਿਆ ਸੀਗਾ, ਜਦ ਬਾਈਕ ਬਣੀ ਸੀ ਉਹਦੇ ਨਾਲ ਦੇ ਟਾਇਰ ਹੈ। ਅੱਗੇ ਆਉਂਦਾ ਹੈ ISI ਦਾ ਮਾਰਕ। ਇਹ ਮਾਰਕ ਕੀ ਹੈ, ਇਹ ਬੇਸਿਕਲੀ ਇਹ ਦੱਸਦਾ ਕੋਈ ਵੀ ਚੀਜ਼ ਬਣਦੀ ਹੈ, ਚਾਹੇ ਐਗਜ਼ੋਸਟ ਬਣ ਰਿਹਾ, ਚਾਹੇ ਇਹ ਬਾਈਕ ਬਣ ਰਹੀ ਹੈ, ਜਾਂ ਦੁਨੀਆਂ ਦੇ ਵਿੱਚ ਕੋਈ ਵੀ ਇਕਵਿਪਮੈਂਟ ਬਣਦਾ, ਉਹ ਇੱਕ ਸਟੈਂਡਰਡ ਦੇ ਉੱਤੇ ਬਣਦਾ। ISI ਇੱਕ ਆਪਣਾ ਇੰਡੀਅਨ ਸਟੈਂਡਰਡ ਹੈ, ਇਹਦੇ ਅਕੋਰਡਿੰਗਲੀ ਹੀ ਬਣਨਾ ਹੈ ਕਿ ਇੱਕ ਮਿਨੀਮਮ ਸਟੈਂਡਰਡ ਰੱਖ ਦਿੱਤਾ ਜਾਂਦਾ ਹੈ ਕਿ ਹਾਂ ਅਗਰ ਕੋਈ ਵੀ ਚੀਜ਼ ਬਣ ਰਹੀ ਉਹਦੀ ਚੌੜਾਈ ਇੰਨੀ ਹੋਣੀ ਚਾਹੀਦੀ, ਉਹਦੀ ਲੰਬਾਈ ਇੰਨੀ ਹੋਣੀ ਚਾਹੀਦੀ ਹੈ, ਉਹਦੇ ਵਿੱਚ ਇਸ ਟਾਈਪ ਦਾ ਮਟੀਰੀਅਲ ਯੂਜ਼ ਹੋਣਾ ਚਾਹੀਦਾ, ਤਾਂ ਉਹ ਚੀਜ਼ ਇਹਦੇ 'ਚ ਫੋਲੋ ਹੋ ਰਹੀ ਹੈ, ਉਹ ਇਹ ਮਾਰਕ ਦੱਸਦਾ ਪਿਆ। ਹੁਣ ਆਪਾਂ ਅੱਗੇ ਆਉਂਦੇ ਹਾਂ, ਅੱਗੇ ਹੈਗੀ ਬ੍ਰਾਂਡ ਦੀ ਮਾਰਕਿੰਗ। C8 ਦੀ, ਇਹ C8 ਦਾ ਟਾਇਰ ਹੈ, ਉਹਦੀ ਮਾਰਕਿੰਗ ਹੈਗੀ ਹੈ। ਹੁਣ ਇੱਕ ਚੀਜ਼ ਹੋਰ ਇੰਪੋਰਟੈਂਟ ਹੈ ਇਹਦੇ ਵਿੱਚ, ਉਹ ਹੈਗਾ ਇਹਦਾ ਰੋਟੇਸ਼ਨ। ਤੁਸੀਂ ਦੇਖ ਸਕਦੇ ਹੋ ਇਹਦੇ 'ਚ ਤਾਂ ਐਰੋ ਬਣਿਆ ਹੋਇਆ। ਹੁਣ ਇਹ ਨਹੀਂ ਹੈ ਕਿ ਤੁਸੀਂ ਇਸ ਟਾਇਰ ਨੂੰ ਪੁੱਠਾ ਪਵਾ ਲਓ, ਹੋ ਸਕਦਾ ਜਿਹੜੀ ਇਹ ਵਾਲੀ ਡਾਇਰੈਕਸ਼ਨ ਹੈ ਇਹ ਉਸ ਪਾਸੇ ਜਾਏਗੀ ਤਾਂ ਉੱਧਰ ਨੂੰ ਦਿਖਾਊਗਾ, ਉਹਦਾ ਨੁਕਸਾਨ ਕੀ ਹੈ ਕਿ ਜਿਹੜਾ ਟਾਇਰ ਜਦ ਬਣਦਾ ਹੈ ਨਾ, ਇਹ ਤੁਸੀਂ ਟਾਇਰ 'ਤੇ ਦੇਖੋ, ਇਹ ਹਾਲਾਂਕਿ ਟਾਇਰ ਕਿਸ ਚੁੱਕਿਆ ਕਾਫੀ, ਪਰ ਤੁਸੀਂ ਧਿਆਨ ਨਾਲ ਦੇਖੋ ਜਿਹੜੇ ਇਹਦੇ ਸਾਈਡ 'ਤੇ ਪੈਟਰਨ ਨੇ, ਇਹ ਪੈਟਰਨ ਇਸ ਹਿਸਾਬ ਨਾਲ ਬਣੇ ਹੈ ਕਿ ਇੱਕੋ ਡਾਇਰੈਕਸ਼ਨ ਦੇ ਵਿੱਚ ਚੱਲ ਸਕਦੇ। ਇਹ ਨਹੀਂ ਕਿ ਤੁਸੀਂ ਇਹਨੂੰ ਪੁੱਠਾ ਪਵਾ ਲਓ ਟਾਇਰ ਨੂੰ, ਪੁੱਠਾ ਟਾਇਰ ਪਵਾਓਗੇ ਉਹਦੇ ਦੋ ਨੁਕਸਾਨ ਨੇ। ਸਭ ਤੋਂ ਪਹਿਲਾ ਨੁਕਸਾਨ ਤੁਹਾਡਾ ਟਾਇਰ ਕਿਸ ਜੂਗਾ ਛੇਤੀ, ਦੂਸਰਾ ਨੁਕਸਾਨ ਸਭ ਤੋਂ ਵੱਡਾ ਕਿ ਇਹਦੀ ਜਿਹੜੀ ਹੈਂਡਲਿੰਗ ਹੈ ਉਹ ਖਰਾਬ ਹੋ ਜੂਗੀ, ਬਿਲਕੁਲ ਤੁਹਾਡਾ ਟਾਇਰ ਵੋਬਲ ਸਟਾਰਟ ਕਰ ਦੂਗਾ ਅਤੇ ਤੁਹਾਡੀ ਹੈਂਡਲਿੰਗ ਬਿਲਕੁਲ ਹੀ ਬੇਕਾਰ ਹੋ ਜੂਗੀ। ਤਾਂ ਉਸ ਚੀਜ਼ ਦਾ ਤੁਸੀਂ ਖਿਆਲ ਰੱਖਣਾ ਕਿ ਜਿਹੜਾ ਤੁਹਾਡਾ ਐਰੋ ਹੈ, ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਕਿ ਕਿੱਥੇ ਤੁਸੀਂ ਟਾਇਰ ਪਵਾਉਣ ਗਏ ਉਹਨੇ ਟਾਇਰ ਕਿਤੇ ਪੁੱਠਾ ਤਾਂ ਨਹੀਂ ਪਾਤਾ, ਇਸ ਚੀਜ਼ ਦਾ। ਹੁਣ ਇੱਕ ਹੋਰ ਮੇਜਰ ਚੀਜ਼ ਆਉਂਦੀ ਹੈ, ਤੁਸੀਂ ਧਿਆਨ ਦੇਣਾ, ਹੁਣ ਆਹ ਜਿਹੜਾ ਸਵਿੰਗਮ ਹੈ ਨਾ, ਸਵਿੰਗਮ ਦੇ ਉੱਤੇ ਇੱਕ ਸਟਿੱਕਰ ਲੱਗਿਆ ਹੋਇਆ। ਹੁਣ ਉਹ ਸਟਿੱਕਰ ਨੂੰ ਧਿਆਨ ਨਾਲ ਦੇਖਣਾ, ਇਹ ਬਹੁਤ ਇੰਪੋਰਟੈਂਟ ਹੁੰਦਾ। ਆਪਾਂ ਟਾਇਰ ਪਵਾ ਲਿਆ ਪਰ ਆਪਾਂ ਹੁਣ ਟਾਇਰ ਨੂੰ ਲੰਬਾ ਕਿਵੇਂ ਚਲਾਉਣਾ, ਮੇਨਟੇਨ ਕਿਵੇਂ ਰੱਖਣਾ, ਉਹ ਇਸ ਸਟਿੱਕਰ ਨਾਲ ਪਤਾ ਲੱਗਦਾ। ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਪ੍ਰੈਸ਼ਰ ਹੈ ਉਹ ਬਿਲਕੁਲ ਸਹੀ ਰਹਿਣਾ ਚਾਹੀਦਾ, ਜਿਵੇਂ ਤੁਸੀਂ ਸਿੰਗਲ ਬੰਦਾ ਚਲਾ ਰਹੇ ਅੱਗੇ 25 ਪ੍ਰੈਸ਼ਰ ਰੱਖਣਾ ਅਤੇ ਪਿੱਛੇ 28 ਰੱਖਣਾ। ਜੇ ਤੁਹਾਡੇ ਨਾਲ ਪਿਲੀਅਨ ਹੈਗਾ ਤਾਂ ਤੁਸੀਂ 25 ਰੱਖਣਾ ਅੱਗੇ ਅਤੇ ਪਿੱਛੇ 32 ਰੱਖਣਾ। ਹੁਣ ਇਹਦਾ ਇੰਪੋਰਟੈਂਸ ਕੀ ਹੈ, ਸਹੀ ਪ੍ਰੈਸ਼ਰ ਹੋਣਾ ਕਿਉਂ ਜ਼ਰੂਰੀ ਹੈ? ਜੇ ਪ੍ਰੈਸ਼ਰ ਜ਼ਿਆਦਾ ਰਹੂਗਾ ਉਹਦਾ ਨੁਕਸਾਨ ਕੀ ਹੈ, ਤੁਹਾਡੀ ਜਿਹੜੀ ਹੈਂਡਲਿੰਗ ਹੈ ਉਹ ਖਰਾਬ ਹੋਊਗੀ। ਤੁਸੀਂ ਜਦ ਟਰਨ ਲੈ ਰਹੇ ਹੋ ਉਹਦੇ 'ਤੇ ਤੁਹਾਨੂੰ ਪਤਾ ਲੱਗੂਗਾ ਕਿ ਹਾਂ ਮੇਰੀ ਜਿਹੜਾ ਕੰਟਰੋਲ ਹੈ ਉਹ ਲੂਜ਼ ਹੁੰਦਾ ਪਿਆ। ਤੁਸੀਂ ਧਿਆਨ ਦਿੱਤਾ ਹੋਣਾ ਕਈ ਵਾਰੀ ਕਿ ਜਿਹੜਾ ਸਾਡੇ ਸੜਕ ਹੈਗੇ, ਸੜਕ ਦੇ ਉੱਤੇ ਵੀ ਅਨਈਵਨ ਹੁੰਦਾ ਕਈ ਵਾਰੀ। ਜੇ ਤੁਸੀਂ ਟਾਇਰ ਤੁਹਾਡਾ ਉਹ ਅਨਈਵਨ ਪੈਚ 'ਤੇ ਚਲਾ ਗਿਆ ਨਾ, ਤਾਂ ਜਿਹੜੀ ਤੁਹਾਡੀ ਹੈਂਡਲਿੰਗ ਹੈ ਤਾਂ ਵੀ ਖਰਾਬ ਹੋਊ ਇਹ। ਅਤੇ ਹੁਣ ਇਹ ਹੋ ਗਿਆ ਜ਼ਿਆਦਾ ਦਾ, ਜੇ ਟਾਇਰ ਪ੍ਰੈਸ਼ਰ ਘੱਟ ਹੈ ਉਹਦਾ ਕੀ ਨੁਕਸਾਨ ਹੈ? ਜੇ ਟਾਇਰ ਪ੍ਰੈਸ਼ਰ ਘੱਟ ਹੈ ਨਾ, ਅਤੇ ਜਿਹੜਾ ਸੜਕ ਹੈ ਅਤੇ ਟਾਇਰ ਦਾ ਜਿਹੜਾ ਸਰਫੇਸ ਕੰਟੈਕਟ ਹੈ ਉਹ ਇਨਕਰੀਜ਼ ਹੋ ਜਾਏਗਾ, ਤੁਹਾਡਾ ਟਾਇਰ ਛੇਤੀ ਕਿਸ ਨਾਲ ਸ਼ੁਰੂ ਹੋ ਜੂਗਾ। ਤਾਂ ਕਰਕੇ ਜਿਹੜਾ ਟਾਇਰ ਪ੍ਰੈਸ਼ਰ ਉਹ ਧਿਆਨ ਰੱਖਣਾ। ਯੂਜਲੀ ਆਪਾਂ ਜਦ ਪੈਟਰੋਲ ਪੰਪ ਜਾਂਦੇ ਹਾਂ ਉਹਨਾਂ ਨੇ ਇੱਕ ਲਿਮਿਟ ਸੈੱਟ ਕੀਤੀ ਹੁੰਦੀ, ਯੂਜਲੀ 30 'ਤੇ ਸੈੱਟ ਕੀਤਾ ਹੁੰਦਾ, ਉਹ ਅੱਗੇ ਵੀ 30 ਭਰੀ ਜਾਂਦੇ ਪਿੱਛੇ ਵੀ 30 ਭਰੀ ਜਾਂਦੇ, ਤੁਸੀਂ ਇਹ ਗਲਤੀ ਨਹੀਂ ਕਰਦੇ। ਹੁਣ ਜਦ ਤੁਸੀਂ ਟਾਇਰ ਪ੍ਰੈਸ਼ਰ ਪਵਾਓਗੇ ਤੁਸੀਂ ਇਹ ਦੇਖਣਾ, ਪਹਿਲਾਂ ਤੁਸੀਂ ਆਪਣੇ ਸਵਿੰਗਮ 'ਤੇ ਜਾ ਕੇ ਦੇਖੋ ਕਿ ਉਹਦੇ 'ਤੇ ਸਟਿੱਕਰ ਲੱਗਿਆ ਹੋਇਆ ਉਹ ਕੀ ਕਹਿੰਦਾ, ਕਿੰਨੀ ਹੋਣੀ ਚਾਹੀਦੀ ਹੈ, ਉਸ ਹਿਸਾਬ ਨਾਲ ਤੁਸੀਂ ਹਵਾ ਭਰਵਾਉਣੀ ਹੈ। ਤਾਂ ਇਹ ਬਾਈਕ ਦੇ ਮੈਂ ਟਾਇਰ ਆਰਡਰ ਕੀਤੇ ਹੋਏ ਸੀਗੇ, ਉਹ ਆ ਗਏ ਨੇ, ਤਾਂ ਹੁਣ ਆਪਾਂ ਜਾ ਕੇ ਟਾਇਰ ਪਵਾਉਂਦੇ ਹਾਂ। ਤਾਂ ਇਹ ਜਿਹੜਾ ਟਾਇਰ ਹੈਗਾ ਰੇਅਰ ਟਾਇਰ ਹੈਗਾ ਸਾਡੀ ਬਾਈਕ ਦਾ, ਅਤੇ ਤੁਸੀਂ ਡਿਮੈਂਸ਼ਨ ਦੇਖ ਸਕਦੇ ਹੋ 1470 MC, ਮਤਲਬ ਮੋਟਰਸਾਈਕਲ ਹੈਗਾ 66, ਤੁਹਾਨੂੰ ਦੱਸਿਆ ਸੀਗਾ ਲੋਡ ਪ੍ਰੈਸ਼ਰ ਹੈ, ਅਤੇ P ਹੈਗਾ ਇਹਦਾ, P ਦੇ ਵਿੱਚ ਇਹਦੀ ਜਿਹੜੀ ਮੈਕਸੀਮਮ ਸਪੀਡ ਹੈਗੀ ਉਹ 150 ਹੈਗੀ। ਅਤੇ ਆਹ ਇਹ ਟਾਇਰ ਦਾ ਪੈਟਰਨ ਹੈ, ਮੈਂ ਇਹ ਟਾਇਰ ਦਾ ਪੈਟਰਨ ਹੀ ਕਿਉਂ ਚੁਣਿਆ ਤੁਸੀਂ ਦੇਖ ਸਕਦੇ ਹੋ।
ਇਹਦੇ ਸਾਈਡ 'ਤੇ ਵੀ ਥਰੈਡਸ ਨੇ ਹੈਗੇ, ਪੈਟਰਨ ਪਿੱਛੇ ਵਧੀਆ ਬਣਿਆ ਹੋਇਆ, ਤਾਂ ਇਹ ਸਪੀਡ ਵਾਸਤੇ ਵੀ ਵਧੀਆ ਨੇ। ਜੇ ਤੁਸੀਂ ਮਾੜੀ ਜਿਹੀ ਬਾਈਕ ਤੇਜ਼ ਚਲਾਉਣੀ ਹੈ ਹਾਈਵੇ ਦੇ ਉੱਤੇ ਚਲਾਉਂਦੇ ਹੋ ਤਾਂ ਉਹਦੇ ਵਾਸਤੇ ਵੀ ਸਹੀ ਰਹਿੰਦਾ, ਤਾਂ ਕਰਕੇ ਮੈਂ ਟਾਇਰ ਚੂਜ਼ ਕੀਤਾ। ਜਿਹੜੀ ਮੈਂ ਤੁਹਾਨੂੰ ਪੈਟਰਨ ਦੀ ਗੱਲ ਦੱਸ ਰਿਹਾ ਸੀਗਾ ਨਾ ਕਿ ਮੈਂ ਉਹ ਵਾਲਾ ਟਾਇਰ ਜੋ ਪਵਾਇਆ ਅਤੇ ਇਹ ਨਹੀਂ ਪਵਾਇਆ, ਦੇਖੋ ਹੁਣ ਜਿਹੜਾ ਇਹ ਵਾਲਾ ਪੈਟਰਨ ਹੈ ਨਾ ਇਹਦੇ, ਇਹ ਜ਼ਿਆਦਾ ਵਧੀਆ ਤਾਂ ਹੈ ਕਿ ਜੇ ਮੇਰੇ ਕੋਲ ਕੋਈ ਐਡਵੈਂਚਰ ਬਾਈਕ ਹੁੰਦੀ ਮੈਂ ਆਫ ਰੋਡਿੰਗ ਕਰਨੀ ਹੁੰਦੀ, ਇਹ ਟਾਇਰ ਅਗਰ ਮੈਂ ਆਪਣੀ ਨੋਰ ਇਸ ਬਾਈਕ ਦੇ ਵਿੱਚ ਪਵਾ ਲੂੰਗਾ ਨਾ ਤਾਂ ਜਿਹੜੀ ਮੇਰੀ ਹੈਂਡਲਿੰਗ ਹੈ ਨਾ ਉਹ ਵਧੀਆ ਨਹੀਂ ਰਹੂਗੀ ਸਪੀਡ ਦੇ ਉੱਤੇ। ਹੋ ਸਕਦਾ ਹੈ ਲੋਕ ਇਹ ਵੀ ਕਹਿਣ ਕਿ ਯਾਰ ਇਹ ਦੇਖੋ ਇਹਦੀ ਤਾਂ ਗ੍ਰਿਪ ਬੜੀ ਸੋਹਣੀ ਬਣ ਜੂਗੀ, ਇਹ ਬਣ, ਪਰ ਇਹ ਸੱਚਾਈ ਨਹੀਂ ਹੈਗੀ। ਇਹ ਥਰੈਡਸ ਜਿਹੜੇ ਹੁੰਦੇ ਇਹਦੇ ਅੰਦਰ ਜਿਹੜਾ ਪੈਟਰਨ ਬਣਿਆ ਹੁੰਦਾ ਇਹ ਬੇਸਿਕਲੀ ਤਾਂ ਹੁੰਦਾ ਕਿ ਜੇ ਰਸਤੇ ਵਿੱਚ ਸਾਨੂੰ ਕੋਈ ਮਿੱਟੀ ਮਿਲਦੀ ਜਾਂ ਕੁਛ ਮਿਲਦੀ ਹੈ ਇਹ ਉਹਨੂੰ ਰਿਪਲੇਸ ਕਰ ਦਿੰਦਾ, ਇਹਦਾ ਇਹ ਬੈਨੀਫਿਟ ਹੁੰਦਾ। ਜੇ ਮੈਂ ਇਹ ਟਾਇਰ ਪਵਾ ਲਿਆ ਆਪਣੀ ਨੋਰਮਲ ਬਾਈਕ ਦੇ ਵਿੱਚ ਉਹਦੀ ਜੋ ਹੈਂਡਲਿੰਗ ਮੈਨੂੰ ਹੁਣ ਮਿਲਦੀ ਪਈ ਹੈ ਉਹ ਨਹੀਂ ਮਿਲੂਗੀ, ਤਾਂ ਕਰਕੇ ਮੈਂ ਉਹਦੇ ਵਿੱਚ ਸਟਰੀਟ ਟਾਇਰ ਪਵਾਇਆ, ਇਹ ਵਾਲਾ ਟਾਇਰ ਮੈਂ ਨਹੀਂ ਪਵਾਇਆ। ਦੋਨੋਂ ਟਾਇਰ ਅਸੀਂ ਪਵਾ ਲਿਆ, ਆਹ ਰੇਅਰ ਟਾਇਰ ਹੈ, ਆਹ ਫਰੰਟ ਟਾਇਰ ਹੈ। ਜੇ ਤੁਹਾਡੇ ਕੋਈ ਵੀ ਕੁਐਸਚਨ ਨੇ ਬਾਈਕ ਦੇ ਰਿਲੇਟਡ ਤਾਂ ਤੁਸੀਂ ਸਾਨੂੰ ਪੁੱਛ ਸਕਦੇ ਹੋ। ਆਹ ਸਾਡਾ ਇੰਸਟਾਗ੍ਰਾਮ ਉੱਤੇ ਪੇਜ ਹੈਗਾ ਪੰਜਾਬੀ ਥਰੋਟਲਰਸ ਦੇ ਨਾਂ ਤੋਂ, ਆਹ ਸਾਡਾ ਰਾਈਡਿੰਗ ਗਰੁੱਪ ਹੈ। ਜੇ ਤੁਸੀਂ ਸਾਨੂੰ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਤੁਸੀਂ ਇੰਸਟਾਗ੍ਰਾਮ ਉੱਤੇ DM ਕਰ ਸਕਦੇ ਹੋ।